ਤੱਕ ਮਾਰਨ ਆਪਾਂ ਨਹੀਂ ਹੈ, ਸਾਨੂੰ ਲਾਈਨ ਆਉਂਦੀ ਹੈ ਨਾ, ਲਾਈਨ ਲਾਣੀ ਵੀ ਆਪਾਂ 100 ਦੀ ਲਾਈਨ ਲਗਾਈ। ਰੈਕਟੈਂਗਲ ਹੀ ਬਣਾ ਲੈਣਾ ਇੱਕ, ਇੱਕ ਇੱਥੇ ਇੱਕ ਸਰਕਲ ਵੀ ਬਣਾ ਲੈਣਾ। ਠੀਕ ਹੈ, ਕਮਾਂਡ ਆਪਾਂ ਕਰਨੀ ਹੈ ਮਿਰਰ, ਆਹ ਸੀ ਮਿਰਰ। ਠੀਕ ਹੈ, ਮਿਰਰ ਲਿਆ, ਆਬਜੈਕਟ ਸਿਲੈਕਟ ਕੀਤਾ, ਐਂਟਰ। ਕਹਿੰਦਾ ਫਸਟ ਪੁਆਇੰਟ ਆਫ ਮਿਰਰ ਲਾਈਨ, ਇੱਕ ਪੁਆਇੰਟ ਏ, ਇੱਕ ਪੁਆਇੰਟ ਐਂਟਰ। ਠੀਕ ਹੈ, ਮਿਰਰ ਦੀ ਤੁਹਾਨੂੰ ਡਰਾਇੰਗ ਦਿਖਾਵਾਂ। ਕਈ ਡਰਾਇੰਗਾਂ 'ਚ ਸਾਨੂੰ ਮਿਰਰ ਯੂਜ਼ ਕਰਨਾ ਪੈਣਾ। ਠੀਕ ਹੈ, ਇੱਕ ਬਣਾਵਾਂਗੇ, ਇੱਧਰ ਮਿਰਰ ਹੋ ਜਾਊਗਾ, ਇੱਧਰ ਮਿਰਰ ਹੋ ਜਾਊਗਾ। ਯਾਨੀ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ, ਸਾਡੇ ਕੋਲ ਇੱਕ ਆਬਜੈਕਟ ਹੈਗਾ। ਠੀਕ ਹੈ, ਕੁਛ ਵੀ ਬਣਾਇਆ ਜਾ ਸਕਦਾ, ਅਤੇ ਅਸੀਂ ਇਹਨੂੰ ਆਹ ਮਿਰਰ ਲਾਈਨ ਹੈ ਮੇਰੀ, ਇਹਦੇ ਅਕੋਰਡਿੰਗ ਮਿਰਰ ਕਰਨਾ। ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ, ਅਤੇ ਮਿਰਰ ਹੋ ਜਾਊਗਾ। ਠੀਕ ਹੈ, ਜੇ ਮੇਰੀ ਮਿਰਰ ਲਾਈਨ ਕਿਸੇ ਐਂਗਲ 'ਤੇ ਹੈ ਤਾਂ ਮਿਰਰ ਵੀ ਐਂਗਲ 'ਤੇ ਹੀ ਹੋਊਗਾ। ਠੀਕ ਹੈ, ਕੋਈ ਜ਼ਰੂਰੀ ਨਹੀਂ ਮਿਰਰ ਲਾਈਨ ਹੋਵੇ ਹੀ, ਪਰ ਪ੍ਰੋਬਲਮ ਕੀ ਹੋਊਗੀ, ਜੇ ਮੈਂ ਉੱਦਾਂ ਹੀ ਹਵਾ 'ਚ ਕਲਿੱਕ ਕਰਦਾ ਤਾਂ ਮੈਨੂੰ ਇਹ ਨਹੀਂ ਪਤਾ ਲੱਗੂਗਾ ਕਿ ਕਿੰਨਾ ਡਿਸਟੈਂਸ ਹੈ ਇਹਨਾਂ ਦੇ ਵਿੱਚ, ਅਤੇ ਇਸ ਕਰਕੇ ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ। ਠੀਕ ਹੈ, ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ। ਠੀਕ ਹੈ, ਸਿਰਫ ਆਪਾਂ ਇਹਨਾਂ ਨੂੰ ਜੇ ਸਿਲੈਕਟ ਕਰ ਲਈਏ ਤਾਂ ਇਹਦਾ ਮਿਡ ਪੁਆਇੰਟ ਅਤੇ ਇਹਦਾ ਮਿਡ ਪੁਆਇੰਟ, ਐਂਟਰ, ਮਿਰਰ, ਇਹਦਾ ਮਿਡ ਪੁਆਇੰਟ ਅਤੇ ਇਹਦਾ ਮਿਡ ਪੁਆਇੰਟ। ਠੀਕ ਹੈ, ਤਾਂ ਮਿਰਰ ਹੋ ਜਾਊਗਾ। ਯਾਨੀ ਸਪੋਜ਼ ਕਰੋ ਮੇਰੇ ਕੋਲ ਇੱਥੇ ਕੋਈ ਰੈਕਟੈਂਗਲ ਹੈ ਅਤੇ ਇੱਥੇ ਕੋਈ ਸਰਕਲ ਮਾਰਿਆ, ਹੁਣ ਇਹਨੂੰ ਮਿਰਰ ਕਰ ਸਕਦਾ ਮੈਂ। ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ, ਮਿਰਰ, ਆਬਜੈਕਟ ਸਿਲੈਕਟ। ਮੇਰੇ ਸਮਝ ਆ ਗਿਆ। ਇੱਕ ਕਮਾਂਡ ਸਾਡੇ ਕੋਲ ਹੈਗੀ ਕਾਪੀ, ਕਾਪੀ ਵਾਸਤੇ ਕੀ ਕਰਾਂਗੇ, ਆਹ ਕਾਪੀ ਹੈ, ਕਾਪੀ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਬੇਸ ਪੁਆਇੰਟ ਚਾਹੀਦਾ, ਇੱਕ ਡਿਸਪਲੇਸਮੈਂਟ ਪੁਆਇੰਟ ਚਾਹੀਦਾ, ਨੈਕਸਟ ਪੁਆਇੰਟ, ਨੈਕਸਟ। ਬਈ ਮਿਰਰ ਕਾਪੀ ਲਿਆ, ਕਿੱਥੋਂ ਚੱਕਣਾ ਹੈ, ਆਬਜੈਕਟ ਸਿਲੈਕਟ ਕਰੋ, ਐਂਟਰ, ਕਿੱਥੋਂ ਚੱਕਣਾ ਉਹ ਦੱਸੋ ਅਤੇ ਕਿੱਥੇ ਰੱਖਣਾ ਉਹ ਦੱਸੋ। ਬੇਸ ਪੁਆਇੰਟ ਬਹੁਤ ਇੰਪੋਰਟੈਂਟ ਹੈ, ਜੇ ਮੈਂ ਬੇਸ ਪੁਆਇੰਟ ਆਹ ਲੈ ਲਵਾਂ ਅਤੇ ਉਹ ਰੱਖਿਆ ਵੀ ਉੱਥੇ ਹੀ ਜਾਊ, ਜੇ ਮੈਂ ਬੇਸ ਪੁਆਇੰਟ ਆਹ ਲੈ ਲੈਂਦਾ ਅਤੇ ਉਹੀ ਪੁਆਇੰਟ ਰੱਖਿਆ ਜਾਊਗਾ। ਯਾਨੀ ਕਿ ਜਿੱਥੋਂ ਆਪਾਂ ਚੱਕਾਂਗੇ, ਜੇ ਮੈਂ ਦੂਰੋਂ ਚੱਕ ਲੈਂਦਾ ਤਾਂ ਰੱਖਿਆ ਵੀ ਦੂਰ ਹੀ ਜਾਊਗਾ। ਠੀਕ ਹੈ ਨੀ, ਗੱਲ ਹੋ ਗਈ ਕਾਪੀ। ਇੱਕ ਕੰਮ ਹੋਰ ਵੀ ਕਰ ਸਕਦੇ ਆਪਾਂ,
सपोज करो मैं एक लाइन लगाई, सॉरी हाँ, हुण इहनू कॉपी करांगे, कॉपी ऑब्जेक्ट सिलेक्ट एंटर बेस पॉइंट, हुण ऑर्थो ऑन कर लिया मैं, इधर नू जाना है माउस उधर करके डायरेक्शन दसनी है वैल्यू भरनी है इत्थे, मैं कहा जी 25 ते आ जावे, 50 ते आ जावे, 60 ते आ जावे, 90 ते आ जावे, जिन्नी जिन्नी वैल्यू भर के एंटर करी जावांगे उन्ने उन्ने डिस्टेंस पे आ जावे। ठीक है, मैं एक सर्कल मारिया 10 दा, मैं कहा कॉपी इहनू उपर नू जाना है किद्दां, मैं कहा जी एक 25 ते आ जावे, एक 60 ते आ जावे, एक 90 ते आ जावे, एक 151 ते आ जावे, ठीक उन्ने उन्ने डिस्टेंस ते कॉपी हो जाए। कॉपी ते मूव दे विच कोई बहुत ज़्यादा फर्क नहीं है, एक माड़ा मूव ऑब्जेक्ट सिलेक्ट एंटर बेस पॉइंट डिस्प्लेसमेंट पॉइंट, कॉपी दे विच कॉपी हो जाता सीगा, इहदे विच मूव हो जाऊगा। ठीक है, कॉपी भी समझ आ गया, मूव भी समझ आ गया, मिरर भी समझ आ गया। एक कमांड चाहिए सानू रोटेट, इनू रोटेट करना, जो ऑटोकैड च कोई भी चीज रोटेट होंदी है वो किसी बेस पॉइंट दे आले दुआले होंदी है, ऑर्थो बंद करता मैं। ठीक है, कोई जरूरी नहीं है ऑन भी हो गया कोई फर्क नहीं पैंदा, मैं तो तुहानू बेस पॉइंट दिखा रहा भी कोई भी चीज रोटेट करनी है जेड़ा बेस पॉइंट दे देंगे ओदे आले दुआले घूमेगा। रोटेट ऑब्जेक्ट सिलेक्ट एंटर बेस पॉइंट किन्ने डिग्री, मैं कहा 30 डिग्री, जिथे वो सीगा ओदे तो अगे 30 डिग्री रोटेट हो गई। रोटेट ऑब्जेक्ट सिलेक्ट एंटर बेस पॉइंट किन्ने डिग्री, मैं 50 डिग्री। ठीक है, जे मैं रोटेट करते हुए बेस पॉइंट दिता, उस तो बाद इतने कॉपी है, राइट क्लिक कॉपी कर लव तो वो भी रहूगा नाल 60 डिग्री से हो रहूगा। ठीक है, रोटेट ऑब्जेक्ट सिलेक्ट एंटर बेस पॉइंट राइट क्लिक कॉपी 30 डिग्री। ठीक है, रोटेट भी समझ आ गया। कोई भी लाइन है, लाइन आप एक सीधी लगा लेंगे। ठीक है, तो रोटेट कर देने, रोटेट ऑब्जेक्ट सिलेक्ट एंटर बेस पॉइंट कितने डिग्री में 30 डिग्री। ठीक, मूव कॉपी रोटेट ते मिरर, चलो समझ आ गई। जे अपना प्लस च वैल्यू भरांगे तो एंटी क्लॉकवाइज चलूगी, जे असी माइनस च वैल्यू भरांगे तो क्लॉकवाइज चलूगी। ठीक, रोटेट, रोटेट भी समझ आ गया, कॉपी भी समझ आ गया, एक और चीज़ दसदा, इत्थे हैगा सेंटर विद रेडियस, सेंटर पॉइंट दसो, रेडियस दसो। ठीक है, सर्कल आपां बाद च करांगे, मैं तुहानूं कुछ होर सिखाउणा चाहुंदा। एक लाइन दे विच ही ऑप्शन है कि मैं एक लाइन लगाना चाहुंदा इत्थों दी इहदे टेंजेंट ते, टेंजेंट ते लिआउण दा एक तरीका इह है कि अपने आप ब्लिंक हुंदा, बट कई वारी ना ब्लिंक होवे तां की करना, शिफ्ट दबा ਇੱਥੋਂ ਟੈਂਜੈਂਟ ਅਤੇ ਸਰਕਲ ਤੱਕ ਫਿਰ ਬਲਿੰਕ ਹੋਣ ਲੱਗ ਜਾਣਾ। ਯਾਨੀ ਕਿ ਮੇਰੇ ਕੋਲ ਦੋ ਸਰਕਲ ਹੋਣ ਜੇ ਅਤੇ ਮੈਂ ਦੋਨਾਂ ਦੇ ਟੈਂਜੈਂਟ ਲਾਈਨ ਲਗਾਉਣੀ ਹੈ, ਤਾਂ ਲਾਈਨ ਲਓ, ਸ਼ਿਫਟ ਦਬਾ ਕੇ ਕਲਿੱਕ ਟੈਂਜੈਂਟ, ਤਾਂ ਉਹਦਾ ਸਟਾਰਟਿੰਗ ਪੁਆਇੰਟ ਉਹਦਾ ਟੈਂਜੈਂਟ ਹੋ ਜਾਊਗਾ, ਫਿਰ ਸ਼ਿਫਟ ਦਬਾ ਕੇ ਰਾਈਟ ਕਲਿੱਕ ਟੈਂਜੈਂਟ, ਤਾਂ ਉਹ ਦੋਨਾਂ ਦੇ ਟੈਂਜੈਂਟ ਲਾਈਨ ਲੱਗ। ठीक है,
ए सी की मूव कॉपी रोटेट द मिरर।